كلهم وليك الحجة ابن الحسن عليه السلام صلواتك عليه وعلى آبائه في هذه الساعة وفي كل ساعة وليا وحافظا وقائدا وناصرا ودليلا وعينا حتى تسكنه الرزق طوعا وتمتعه فيها طويلا. الهي پر آشوب دور اچ مومنین دی محافظت فرما. آمین. کی نام ہی نہیں آکھی تواری خاطر دعا کھڑا ہوں گا. نواز فنگانا پڑھ کے صحیح بندہ اللہ کو دعا نہ منگے. صبح دی پڑھیے دعا نہیں منگی, ظہر پڑھیے دعا نہیں منگی, عصر پڑھیے دعا نہیں منگنا. مالک دے نماز ہی دے منہ تے مار دے متکبر میں کائنات دا داتا. جڑا اپنی واسطے آمین نہیں آکھ سکدا اس کائیں واسطے کیڑی آمین آکھائی. الہی جو بیمار ہیں بیمار کربلا دی بیماری دے صدقے شفا عطا فرما. آمین. جو پریشان حال ہیں پریشانیاں دور فرما. بھائی عالم عباس دی توفیقات چیزا فرما. خاندان رشتہ دار مراواں نال آباد و شاد. مومنین دی نازک دور اچ محافظت فرما. حجت القائم ولی العصر امام زمان حجت القائم دے ظہور تامین. آمین آمین آمین. الہی سم عملن سیرتن صورتن امام زمانہ دی زیارت دے قابل. آمین. یا رب محمد و آل محمد صلی علی محمد و آل محمد واجل فرج آل محمد. بارویں آقا دی آمد و سلامتی دی خاطر بلند سلوات. گھبرائی ہوئی سلوات نہیں, یہ کوشش کرو سارے بھائی. اشرف الانبیاء والمرسلین رسول دی ذات تے مل کے سلام. تھکونے نہیں بشریت دا تقاضا ہے. چلو سارا تا کھا رہی تھا مانی دی ایسی ہے. اگر یہ میں سونا ہے تو میں صبح 8 بجے پڑھ گئی. سلوات تے لطف نہیں آیا. علی والے ہو یا تو پڑھ ہی نہ کرو. سید العرب والجمع
مکی المدنی کی لفی شان ومارسل قیل رحمت للعالمین سلام اسمه مقدس منور مرفوع منقوش في اللوح والقلم احمد المصطفى سلام خلیفته و ابن امه علی ابن ابی طالب امیر المومنین نعره حیدری یا علی مشکل کشا علی بے نوادا سہارا یا علی حلالی حرامی دی پہچان مومنان دے دل دی ٹھنڈک بے نوادا سہارا زینا دل مسجد والمنبر فاؤت الہد والبدر والہنیر وبیر العلم ابی الحسن والحسین سید الاولیاء امام الہدا امیر المومنین قدائیتا وسدیئے چپ کر کے رکھے میری بات ہی نہیں امتحان کدے ہونا نہیں جی میں نوکر کڈائی جنہوں کی ہائے نکل گئی یہ تالی کریتی ہے جڑے امت نو خرید اج کمبر چرو کیا دیے نہیں بھولدا تیرا بھج دے گھوڑے تو لہے بننا کھول لے دیکھو تو بیٹا میں بہن شروع کر بسم اللہ کرا جڑے امت نو خریدے آزادار میرے سامنے بیٹھے ہو الحمدللہ تھا کوئی تماشا ہی تے ہے کوئی سارے پور سارے منا جڑے امت نو خریدے میں وہ بندہ ہے نا جی ہائے نہیں نکلتی السلام تو سلام والا سید جلیل تل مخدوم تل مظلوم تل محروم تل میرا سبیا ممباری باب بسم اللہ کرا جی میں نو کر ایک پرانا جی وے بڑا دبل وے درجات بلند نظر حسین عباسی جھلیر دے کمال وے دو سطر آخری سمجھ میں میرے حصے دی مکان تھی گئی
कमाल अदा वाली सत्ता उदियाल हर मैं दाजे बाजार आए ते पामुर का बल आयादा वदे वसदे देश जोग दे दिन कोल वे सुवटा फुकरा कच्ची नी सर जमीन भाई आलम वास नों दे क्यों है ओ पढ़ दियो दे न मोमिन की दे काफी है ते इयो ही को हरब बुकादा बदमाश दी पेशी वेच वंजना चुप करके आउन दी हेलो तारी सोनी आए निकल गई सुबह दी मजलिस शुरू है मैं इत्थे ढेर सारे चेहरे ते गमी दे आसार जाए रहे हार चेहरे तो नहीं मैं ना करा क्या खबर थी लहू बन के हमेशा के लिए शाम सज्जाद की आंखों में ठहर जाएगी मैं टूरा से भाई जहाज का नहीं मैंने आख्या 71 बाजार दी फड़े बाजार औखे हैं बाजार नालों दरबार औखे हैं जेड़े चुप करके मेरी 70 पे सुन दे ना बाजार च बंदा बुरकियां नाल पर्देदार लेके गैरतमंद औखे गुजर दे सज्जाद नाल एक रस्सी है जी मैं नौकर हाथ खोल रहे बती बैठे कोशिश करो बाजार चू परदेदार लेके बंदे औखे गुजर सकते ई साल शादी सारे काफले से बस एक एक दिन का फर्क आई अलामा साहब ही हैं भाई आलम वासी हैं भाई मुनवर शाह ही हैं ढेर सारे आजादा मौलवी मदा खान ही हैं मैं तजर्बा किया मैंने नाल अपने परदेदार हूं मैं ते बंदा आखे बाजार च मैं आखा जो परदेदार दे सरा तू चादर लहा के गुजरदा एडा बंदे दा हौसला ही नहीं हौसला सज्जाद दा हजारा दा रशाई बिन बुरके दे मां बाजार च ए तोरा माहौल बना कच्ची दी सर जमीन है बिस्मिल्लाह करा कई बंदे जहन च रख के ना ए सोच ही बैठे होंगे भाई जाकर पढ़ने तो सुनने बदले जरूर जाना सुनने बिस्मिल्लाह करते हैं अक्सर पता है लोग देखे देने चुने ऐसा पढ़ने वाले घबरा बैठे ये सुनने वाले मोमे नहीं पढ़ने वाले क्यों घबरा बैठे मित्र तो लोग रो में नरो में नरो से तो क्या है मेरे बारे नरो से शान दे बारे रो पुसे शान दे बारे नरो से अजर खान ने दीवारे रो पुस आखिर कहीं दीवारे रोना तो है आए रोने मैं वल्ला ई देन तो नहीं जो परी हाय निकल वैसी तो फिर मेरी बात बन वैसी ये बात ही जेन च नहीं सारी जिंदगी जो मसाए पढ़ने ते तुसें ही सुनने गैरतमंदों उलमा फैसला नहीं कर सके जो धीया अली दिया कितनी गलियां चुबा है कि टूरिया कोशिश कर आए कर छोड़ी बोलो सही नहीं अंदाजा ला सके किबला मौजूद है कुछ की है मेरे बाद जी ना मौलद मदा खाना पढ़ना सारे जवार मैं पहली दफा जरंगिया हुई
ਸਾਲ 2018 ਤ੍ਰੈ ਦਫਾ ਗਿਆ ਮੈਂ ਜ਼ਿਆਰਤ ਤੇ ਲੇਕਿਨ ਦੋ ਦਫਾ ਮੈਂ ਸ਼ਾਮ ਗਿਆ ਤ੍ਰੈ ਦਫਾ ਮੈਂ ਕਰਬਲਾ ਗਿਆ ਜਦੋਂ ਸਾਲ 2018 ਪਿਛਲੇ ਸਾਲ ਮੈਂ ਸ਼ਾਮ ਗਿਆ ਮੈਂ ਕਾਫਲੇ ਦੇ ਸਾਲਾਰ ਤੋਂ ਪੁੱਛਿਆ ਮੈਂ ਕਿ ਮੈਂ ਕੋਸ਼ਿਸ਼ ਕਰੇ ਸਾਂ ਜਿਤਨੇ ਨੀ ਥਾਂ ਮੈਂ ਗਲੀਆਂ ਗਿਣਾ ਮੈਂ ਬਾਜ਼ਾਰ ਗਿਣਾ ਜੋ ਕੌਮ ਸ਼ੀਆ ਨੂੰ ਦੱਸਣਾ ਪਾਉਂਦਾ ਹੈ ਆਇਆ ਸਾਡਾ ਕਾਫਲੇ ਦਾ ਸਾਲਾਰ ਅਸਗਰ ਕਾਂਜੂ ਸਾਹਿਬ ਮਜਲੇ ਸਚਿਨ ਇਹ ਅਲਮ ਸ਼ਾਦਾਤ ਮੋਮਿਨੀ ਮੈਨੂੰ ਆਖਿਆ ਨਾ ਕਿੱਧਰ ਸੀ ਮੈਂ ਆਖੇ ਬਾਜ਼ਾਰ ਦੀਆਂ ਗਲੀਆਂ ਗਿਣ ਸਾਂ ਫੈਸਲਾ ਨਹੀਂ ਕਰ ਸਕੇ ਹਰ ਗਲੀ ਚ ਦਰਖਾਸਤਾਂ ਆਈਆਂ ਸਾਡੀ ਗਲੀ ਚ ਬਾਗੀ ਦੀ ਭੇਣ ਜ਼ਰੂਰ ਆਵੇ ਮਰਜ਼ੀ ਹੈ ਤੇਰੀ ਮਰਜ਼ੀ ਹੈ ਤੇਰੀ ਮੈਂ ਤੁਹਾਡਾ ਮਿਆਰ ਵੀ ਜਾਣੂ ਤੁਹਾਡਾ ਮਿਆਰ ਵੀ ਜਾਣੂ ਜਿਹੜੇ ਇਵੇਂ ਬੈਠੇ ਸੁਣਦੇ ਨੇ ਬੰਦਾ ਟੈਲੀਵਿਜ਼ਨ ਸੁਣਦਾ ਵੇਖਦੇ ਉਹਦੇ ਨਾਲ ਮੇਰੀ ਗੱਲ ਨਹੀਂ ਪਤਾ ਨਹੀਂ ਮਜਲਿਸ ਵਿੱਚ ਕਿਸ ਜ਼ਿਹਨ ਤੇ ਆਏ ਪਤਾ ਨਹੀਂ ਉਹਦੀ ਸੋਚ ਵਿਚਾਰ ਕਿਆ ਹੈ ਅਲੀ ਦੀਆਂ ਧੀਆਂ ਦਾ ਸਫ਼ਰ ਯਾਰ ਸਹੀ ਨਾ ਬੜਾ ਔਖਾ ਸਫ਼ਰ ਆਈ ਇਹਨਾਂ ਕਮੀਨਿਆਂ ਉੱਠ ਘੋੜਿਆਂ ਨਾਲ ਵਜਾਏ ਆਰਾਮ ਦੇ ਸਵਾਰੀਆਂ ਨਹੀਂ ਮਹਿਫੂਜ਼ ਸਵਾਰੀਆਂ ਕਾਰਾਂ ਬੱਸਾਂ ਤੇ ਤੇਜ਼ ਹੋਵੇ ਨਾ ਪਰਦਾਦਾਰ ਘਬਰਾ ਬੱਚੇ ਘਬਰਾ ਤੇਜ਼ ਸਵਾਰੀ ਤੋਂ ਡਰ ਲੱਗਦਾ ਉਹ ਆਖਿਰ ਤੱਕ ਜਿਤਨੇ ਬੈਠੇ ਹੋ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਅਲੀ ਦੀ ਧੀ ਕਾਰਾਂ ਤੇ ਗਈ ਹੈ ਜਹਾਜ਼ਾਂ ਦਾ ਸਫ਼ਰ ਆਈ ਅਜੇ ਕਈ ਚੁੱਪ ਜਹਾਜ਼ਾਂ ਦਾ ਸਫ਼ਰ ਆਈ ਜਿਹਨਾਂ ਹਾਏ ਨਹੀਂ ਕੀਤੀ ਮੇਰੀ ਸੈਨ 1441 ਮੀਲ ਦਾ ਪੰਧ ਬਿਨ ਫਲਾਣੇ ਉੱਠਦੇ ਕੀਤੇ ਜੀ ਮੈਂ ਹਜ਼ਾਰ ਦਫ਼ਾ ਆਖਿਆ ਬਜ਼ੁਰਗ ਹੋ ਚੁੱਕੀ ਦਾੜੀ ਹੈ ਮੈਂ ਕੋਸ਼ਿਸ਼ ਕਰੇ ਸਨ ਜਿਵੇਂ ਸਾਡੀ ਕੱਚੀ ਦੀ ਸਰਜ਼ਮੀਨ ਦਾ ਇੱਕ ਮਿਆਰ ਹੈ ਉਵੇਂ ਸਤਰ ਸੁਣੇ ਨੌਕਰ ਤੇਰੀਆਂ ਝੋਲੀਆਂ ਤੱਕ ਪਏ ਮਜਲਿਸ ਮੇਰੇ ਤੇ ਮੁੱਕ ਹੀ ਨਹੀਂ ਮਿਲੀ ਅੱਲਾ ਦਰਜਾ ਬੁਲੰਦ ਕਰੇ ਚਾਚੇ ਹਾਫਿਜ਼ ਮੁਹੰਮਦ ਅਲੀ ਖਾਨ ਦੇ ਉਹਨਾਂ ਦੇ ਫਰਜ਼ੰਦ ਅਜ਼ਹਰ ਅਬਾਸ ਬਾਈ ਆਦਮ ਉਸ ਸਫ਼ਰ ਕੀਤੇ ਜਿਹਨੂੰ ਮੁਸੱਲੇ ਤੇ ਦਾਈਆਂ ਸਹਾਰਾ ਦੇ ਕੇ ਗਹਿਣਾ ਨਹੀਂ ਖੋਲੋ ਖੋਲੋ ਜੀ ਬੇਟਾ ਖੋਲੋ ਮੈਂ ਮਿਹਨਤ ਕਰਦਾ ਮੇਰੀ ਸੈਰ 1441 ਮੀਲ ਅੱਖਾਂ ਬੰਦ ਆਈ ਇਹ ਉੱਠ ਨਾਲ ਕਿਹੜੀ ਕਾਤਲ ਕੋਲ ਕਿਹੜੀ ਸਵਾਰੀ ਘੋੜੇ ਤੇ ਪਰਦੇਦਾਰਾਂ ਕੋਲ ਬਿਨ ਫਲਾਣੇ ਉੱਠ ਜਿਹਦੀ ਜਿਗਰ ਚ ਹੰਝ ਖੋਲੀ ਨਾ ਦੇਖ ਮੇਰੇ ਵਾਲੇ ਪਾਸੇ ਅਗਰ ਕਦੇ ਜ਼ਿੰਦਗੀ ਦੇ ਕਾਇਮ ਮੋੜ ਤੇ ਤਲਖ ਤਜਰਬਾ ਕਰਨਾ ਹੋਵੇ ਨਾ ਇੱਥੋਂ ਕਹੇ ਪਰਦੇਦਾਰ ਨੂੰ ਬਿਨ ਫਲਾਣੇ ਉੱਠ ਤੇ ਸਫ਼ਰ ਕਰਾ 10 ਮੀਲਾਂ ਦੇ ਬਾਅਦ ਉਹ ਅਕਸੀ ਮੈਂ ਥੱਕ ਪਈ ਹਾਂ ਹੌਸਲਾ ਅਲੀ ਦੀ ਧੀ ਦਾ ਆਪ ਮਾਮਲ ਤੇ ਆਈ ਬਾਲ ਝੜਨੇ ਹੈ ਕਿਆ ਬਾਤ ਹੈ ਸੁਭਾਨ ਅੱਲਾ ਸੁਭਾਨ ਅੱਲਾ ਸੁਭਾਨ ਅੱਲਾ ਬਿਸਮਿਲ੍ਲਾ ਕਰਾ ਦੇ ਨਹੀਂ ਹੁਣ ਬੱਚੇ ਬਿਸਮਿਲ੍ਲਾ ਜੀ ਮੈਂ ਨੌਕਰ ਬੱਚੇ ਜਹਾਨ ਪਾਉਂਦੇ ਹਨ ਮੇਰੀ ਸਹਿਣ ਦੇ ਹੱਥ ਰੁੱਝੇ ਹੋਏ ਹਨ ਕਿੱਥੋਂ ਲੈ ਆਵਾਂ ਲੋਕ ਜਿਹੜੇ ਖਬਰਾਂ ਚੋਂ ਸੁੱਤੇ ਕਿਉਂ ਆਜ਼ਰ ਹਸਨ ਜ਼ੈਦੀ ਆਲ ਅੱਲਾ ਮਕਾਮ ਉਹ ਫਰਮਾਨੀ ਹੁੰਦੇ ਹਨ ਇਹਨਾਂ ਉੱਠ ਜਿਹੜੇ ਪਹਿਲਾ ਸਫ਼ਰ ਆਈ ਜਿੱਥੇ ਬੱਚੇ ਮਾਵਾਂ ਕੋ ਨੱਪੀ ਵਦੇ ਹੈ ਔਰ ਤੇਰੇ ਡਰ ਕੋਲ ਜਾ ਕਰੀ ਲੁਕਾ ਸਕਦੇ ਮੈਂ ਤਾਂ ਕੋਈ ਆ ਕੇ ਪੜਾ ਸਖ਼ਤ ਪੜਾ
ਮਿੰਬਰ ਦੀ ਕਸਮ ਤੁਹਾਡੇ ਦਿਲ ਦੁਖਾਉਣ ਵਾਸਤੇ ਨਹੀਂ। ਅੱਛਾ ਇਹਨਾਂ ਨੇ ਉੱਠ ਘੋੜਿਆਂ ਨਾਲ ਵਜਾਇਆ ਉਹਨਾਂ ਨੇ, ਮੈਂ ਆਖਿਆ ਕਿਆ ਉੱਠ ਇਹਨਾਂ ਹੌਲ ਟੋਲ ਇਮਾਮ ਦਾ ਮੁਜਰਮ ਹੋ ਗਿਆ ਹੈ। ਉੱਠ ਗੈਰਤ ਮੰਨੋ, ਇਹ ਹੈਨ ਗੈਰਤੁੱਲਾ, ਇਹ ਹੈਨ ਅੱਲਾਹ ਦੀ ਇੱਜ਼ਤ। ਜਿੱਦਾਂ ਇਹਨਾਂ ਕਮੀਨਿਆਂ ਉੱਠ ਘੋੜਿਆਂ ਨਾਲ ਵਜਾਇਨ, ਮੇਰੇ ਮਜ਼ਹਬ ਦੇ ਜ਼ਿੰਮੇਵਾਰ ਸ਼ਖਸੀਅਤ ਸ਼ਾਹ ਜੀ, ਉੱਠ ਜਿੱਦਾਂ ਇਹਨਾਂ ਘੋੜਿਆਂ ਨਾਲ ਵਜਾਇਨ, ਉੱਠਾਂ ਖਮਰ ਰਹਿੰਦੇ ਹਨ ਤਾਜ਼ੀਆਨਾ, ਤਾਜ਼ੀਆਨਾ ਸਿਰਫ ਉੱਠਾਂ ਨੂੰ ਨਾ ਲੱਗਦਾ, ਭਜਦੇ ਉੱਠ ਹੈਨ ਝੜਦੇ ਸ਼ਹਿਦਾਂ ਦੇ ਵਾਲ ਹੈ। ਬਸ ਮੈਂ ਇਤਨਾ ਆਸਾਨ ਕਰ ਸਕਦਾ, ਅੱਗੇ ਇਸ ਤੋਂ ਜ਼ਿਆਦਾ ਮੈਂ ਆਸਾਨ ਕਿਵੇਂ ਕਰ ਸਕਾਂ। ਗੈਰਤ ਮੰਨੋ, ਸਾਡਾ ਘਰ ਇੱਥੇ ਮੈਂ ਬਾਹ ਨਹੀਂ ਦੀ ਹੈਸੀਅਤ, ਮੈਂ ਦਵਾਂ ਕੇ ਬਹਿ ਗਿਆ। ਮੈਂ ਖਿਜੜਲੇ ਪਰੇਸੋ ਭਾਈ ਦਾ ਹੁਕਮ ਗਿਆ, ਮਾਲਿਕ ਆਵਾਜ਼ ਕਲਾਮ ਵਿੱਚ ਮਜ਼ੀਦ ਬਰਕਤ ਅਤਾ ਫਰਮਾਵੇ। ਰੋਵਣ ਵਾਲੇ ਸ਼ਾਨਾਤ ਮੋਮਿਨੀ, ਅਲੀ ਦੀਆਂ ਧੀਆਂ ਬਿਨ ਪਲਾਣੇ ਉੱਠ। ਭਾਈ ਤਰਫ ਪੈਗਾਮ ਹੀ ਦੇਣ ਲੱਗਾ, ਉਹ ਫਿਰ ਮੈਂ ਤਸ਼ਰੀਫ ਰੁਖਸੋ, ਜਿਹਨਾਂ ਜਿਹਨਾਂ ਪੜਨਾ ਮੌਲਾ ਦੇ ਸਾਰੇ ਮਦਾ ਆ ਗਏ ਅਰਦਾ ਮਦਾ ਖਾਨ ਤਸ਼ਰੀਫ ਰੁਖਦੇ, ਕੁਝ ਇੱਥਾਂ ਕੁਝ ਬਾਹਰ, ਸਾਰੇ ਅਸਨ ਲੈ ਤੇਰੇ ਆਪਣੀ ਮੁਹੱਬਤ ਹੈ, ਇਹ ਲੋਕ ਸਫ਼ਰ ਕਰ ਕੇ ਆਉਂਦੇ ਤੁਹਾਡੀ ਮੁਹੱਬਤ ਦੀ ਵਜ੍ਹਾ ਤੋਂ। ਸ਼ਾਨਾਤ ਮੋਮਿਨੀ, ਜਿਹਨਾਂ ਪਹਿਲੀ ਦਫ਼ਾ ਮੈਂ ਗਿਆ ਨਾ ਵਾਇਆ ਬੈਰੂਤ ਗਿਆ ਸੀ, ਬੈਰੂਤ ਵਾਇਆ ਜਿਹੜਾ ਗਿਆ ਸੀ ਨਾ, ਹਜ਼ਰ ਖਾਨ ਉੱਥੇ ਮੈਂ ਇੱਕ ਸ਼ੀਸ਼ੇ ਦਾ ਬਾਕਸ ਦਿੱਤਾ, ਬਲਕਿ ਮਕਾਨ ਬਣਾ ਹੋਇਆ ਨਾਲ ਇਮਾਮ ਹੁਸੈਨ ਅਲੈਹਿ ਸਲਾਮ ਦੀ ਧੀ ਦੀ ਖਬਰ ਹੈ। ਮੈਂ ਪੁੱਛਿਆ ਉਹ ਸਾਹਮਣੇ ਖੜਾ ਹੈ ਬਾਈ ਅਸਗਰ ਕਾਂਜੂ, ਮੈਂ ਆਖਾ ਇਹ ਕਿਹੜੀ ਜਾ, ਉਹਨਾਂ ਆਖਿਆ ਜਿੱਦਾਂ ਸੱਜਾਦ ਮੌਲਾ ਸਫ਼ਰ ਚ ਛਾਂ ਤੇ ਆ ਬੈਠੇ ਧੁੱਪ ਤੋਂ ਉੱਠੀ ਕੇ, ਇਹਨਾਂ ਕੁੱਤੇ ਨਵਾਂ ਡਿੱਠਾ, ਅੱਜ ਹੀ ਉਹ ਮਕਾਨ ਖੜਾ ਹੈ ਤੇ ਨਾਲ ਖਬਰ ਆਈ। ਮੈਂ ਆਖਿਆ ਕਹਿੰਦੀ ਖਬਰ ਹੈ, ਇਹਨਾਂ ਆਖਿਆ ਖੌਲਾ ਬਿੰਤੁਲ ਹੁਸੈਨ ਬੀਬੀ ਦੀ ਖਬਰ ਹੈ। ਮੈਂ ਆਖਿਆ ਇਹ ਬੀਬੀ ਵਤਨ ਮਦੀਨਾ ਦਫਾ ਨਿੱਠਾ, ਮੈਨੂੰ ਆਖਣੇ ਕੀ ਕਰੀਏ, ਜਿੱਥਾਂ ਝੜਦੀਆਂ ਰਹੀਆਂ ਉੱਥੇ ਦਫਨ ਆਉਂਦੀਆਂ ਰਹੀਆਂ, ਰੋ ਕੇ ਦਾ ਰਾਜ ਨਥੀ ਹੋਇਆ। ਮੈਂ ਕਰਬਲਾ ਢੇਰ ਬੇਕਫਨ ਸਮਾਈ ਆ ਭਲਾ, ਬਸ ਵਹਿਣ ਸ਼ੁਰੂ ਕਰਦਾ। ਸਾਨਾਤ ਮੋਮਨੀ, ਮਿੱਟੀਆਂ ਦਬੈ ਕੇ ਰੋਣ ਵਾਲੇ ਮੋਮਨੋ, ਤ੍ਰਿਜੈ ਦੀ ਦੇ ਬਾਦ ਮੇਰੀ ਸ਼ਹਿਰ ਬਾਜ਼ਾਰ ਟੁਰੀ ਕਿਤਵੇ ਨੀ। ਤੁਸੀਂ ਕਮਾਲ ਸੁਣੇ, ਸਾਰੇ ਜ਼ੁਬਾਨ ਰੱਖਣ ਵਾਲੇ ਮੇਰੇ ਵੀਰ ਬਜ਼ੁਰਗ ਤਸ਼ਰੀਫ ਫਰਮਾਓ, ਕੋਈ ਇਹੋ ਵਹਿਣ ਪੜਦਾ ਜਿਹੜੇ ਮੇਰੇ ਬਜ਼ੁਰਗ ਪੜਦੇ ਹੈ ਬਾਈ ਅਜ਼ਰ ਖਾਨ ਹੋਰੀ ਬਸ ਤਰਾਕੀ ਸਾਦਾਤ ਮੋਮਨੀ, ਜਿੱਦਾਂ ਤ੍ਰਿਜੈ ਦੀ ਕਿਉਂ ਖੜੀ ਹੈ ਬੁੱਝਣ ਆਉਣ ਲੱਗੀਆਂ ਵੇ, ਜਿਤਨੇ ਸੈਯਦ ਬੈਠੇ ਹੋ ਮਾਫੀ ਮੰਗ ਕੇ ਲਫ਼ਜ਼ਾਦਾ, ਜੁਰਤ ਨਹੀਂ ਕਿਵੇਂ ਆਖਾਂ ਬੇਲੋਮੂਮ ਤਮਾਮ ਮੋਮਨਾ, ਤੂੰ ਮਾਫੀ ਮੰਗ ਕੇ ਲਫ਼ਜ਼ਾਦਾ, ਤ੍ਰਾਏ ਦੀ ਖੜੀ ਰਹੀ ਏ ਆਖ ਨਾ ਹੁਣ ਆਵੇ, ਅਜੇ ਨਜਾ ਸ਼ਰਾਬ ਨਹੀਂ ਆਈ। ਕੋਸ਼ਿਸ਼ ਕਰਨਾ ਹਲਪੋ ਜਿਹੜਾ ਨਹੀਂ ਹੋਏ ਹਲੋ ਜੀ, ਮੈਂ ਨੌਕਰਾ ਹੱਥ ਨਾ ਬੰਨੋ, ਖੋਲਾਤ ਬਾਬਾ ਜਿਹੜੇ ਬੱਦੀ ਬੈਠੇ ਜਿਹਨਾਂ ਨੂੰ ਅੱਲਾ ਹੱਥ ਮਾਤਮ ਵਾਸਤੇ ਦਿੱਤੇ, ਗੈਰਤ ਮੰਦੋ ਮਿੰਬਰ ਤੇ ਮਿੰਨਤ ਕਰਨੀ ਨਹੀਂ, ਆਏ ਜੋ ਸਾਰੇ ਰੋਵਣ ਤ੍ਰਾੜੀ ਦੇ ਬਾਦ ਖੜੀਆਂ ਰਹੀਆਂ, ਪੁੱਜਣ ਆਉਣ ਲੱਗੀਆਂ ਵੇ ਨੱਖ ਨਾ ਨੱਚਣ ਵਾਲੇ ਨਹੀਂ ਹੈ,
ਜਿਹੜੇ ਚੁੱਪ ਕਰਕੇ ਬੈਠੇ ਦਿਓ ਕਈ ਗੱਲੇ ਚੂ ਗੁਜ਼ਰਦਾ ਪਿਓ ਵੇ ਔਰਤਾਂ ਨੱਚਦੀਆਂ ਪਈਓ ਵੇ ਤੇਰੀ ਖੈਰਤ ਗਵਾਰਾ ਨਾ ਕਰੇ ਸੀ ਮੇਰੇ ਨਾਲ ਪਰਦਾਦਾਰ ਨੇ ਔਰਤਾਂ ਨੱਚਦੀਆਂ ਕਿਉਂ ਪਈਆਂ ਨਾ ਹੌਸਲਾ ਸੱਜਾ ਦੇ ਸ਼ਰਾਬ ਪੀਂਦੇ ਨੱਚਣ ਵਾਲੀਆਂ ਨੱਚਦੀਆਂ ਟੋਰ ਮੈਂ ਬਾਜ਼ਾਰ ਚ ਕਿਵੇਂ ਟੁਰੋ ਅਲਹਮਦੁਲਿਲਾ ਮਾਲਕ ਜਜ਼ਾ ਖੈਰ ਦੇ ਰਹੇ ਕਲਾ ਵੀ ਬਿਸਮਿਲਾ ਕਰਾਂ ਮੈਂ ਬਾਜ਼ਾਰ ਚ ਕਿਵੇਂ ਨੌਕਰਾਂ ਮੈਂ ਬਾਜ਼ਾਰ ਚ ਕਿਵੇਂ ਟੁਰੋ ਟੁਰੀਏ ਬਾਜ਼ਾਰ ਚ ਅੱਜ ਇਹ ਸ਼ਹਿਰ ਮੌਜੂਦ ਹੈ ਕਦੀਮੀ ਸ਼ਹਿਰ ਮੈਂ ਪੁਰਾਣੀਆਂ ਮੰਜ਼ਲਾਂ ਇਮਾਰਤਾਂ ਲਿਠੀਆਂ ਚੌਕ ਗਲੀਆਂ ਹਰ ਗਲੀ ਚ ਕਈ ਕਈ ਗਲੀਆਂ ਗੈਰਤਮੰਦ ਹੋਏ ਚੌਕ ਆ ਜਿੱਥੇ ਭਾਈ ਆਲਮ ਨੋਹਾ ਫੜੇ ਇੱਥੋਂ ਮੈਂ ਗਲੀ ਦਾ ਨੰਬਰ ਗਿਣਾ ਆਈ ਤਾਂ 1354 ਨੰਬਰ ਮਰਦੀ ਹੈ ਤੇਰੀ ਬਾਬਾ 1354 ਨੰਬਰ ਜੋ ਆਈ ਤਾਂ ਗਲੀਆਂ ਇਤਨੀਆਂ ਹੈ ਤਾਂ ਗਈ ਹੈ ਨਾ ਪਤਾ ਨਹੀਂ ਤੂੰ ਕਦਰ ਉਸੇ ਗੈਰਤ ਮੰਦਾ ਅੱਲਾ ਸ਼ਾਮ ਲੈ ਵਨੀ ਢੋਲੀਆਂ ਫੈਲਾ ਮਾਲਕ ਇਹਨਾਂ ਲੋਕਾਂ ਨੂੰ ਧੀਆਂ ਭੈਣਾਂ ਨਾਲ ਸ਼ਾਮ ਵਿਖਾ ਚਿੱਟੇ ਚਿੱਟੇ ਦੀਨ ਵਾਦੀ ਬੱਤੀਆਂ ਬੁਝਾ ਮੇਰੀ ਮਾਂ ਦਾ ਜਲਾਲਾ ਧਰਾ ਦਿਲ ਓ ਮੈਂ ਬਾਜ਼ਾਰ ਕਦਾਈ ਨਾਈ ਸ਼ਰਾਬੀਆਂ ਦੀ ਭੀੜ ਕੋਸ਼ਿਸ਼ ਕਰੇ ਸਾਂ ਤੇਰੇ ਜਿਗਰ ਖੁਆਵੇ ਮੇਰੀ ਠੇਕੇਦਾਰੀ ਨਹੀਂ ਸਾਰਾ ਮਜਬਰ ਹੋਵੇ ਗੈਰਤਮੰਦ ਆਉਂਦੀ ਅਲੀ ਦੀ ਜਿੱਦਾਂ ਬਾਜ਼ਾਰ ਚ ਟੁਰੀ ਇੱਥਾਂ ਖੜੀਆਂ ਜਾਲੀਆਂ ਜਿੱਥਾਂ ਔਰਤਾਂ ਖੜ ਕੇ ਭਾਈ ਅਦਰ ਉਬਲਦਾ ਹੋਇਆ ਪਾਣੀ ਛੱਟੀਏ ਜਿਹੜੇ ਨੌਰ ਨੇ ਦਖਲਤ ਉਹਨਾਂ ਔਰਤਾਂ ਮੇਰੀ ਸਾਇੰਸ ਬੰਦਾ ਹੋਇਆ ਪਾਣੀ ਛੱਟੇ ਅਫਸੋਸ ਲੱਗਦਾ ਬੰਦਾ ਮੂੰਹ ਚਾ ਕੇ ਦੇਦਾ ਬੈਠੋ ਤੇ ਹਾਂ ਜਨਾਬ ਆਇਆ ਕਿਉਂ ਏ ਗੈਰਤ ਬੰਦਾ ਹੋਏ ਤਾਂ ਉਬਲਦਾ ਪਾਣੀ ਛੱਟੇਂਦੀਆਂ ਨੇ ਕਈ ਬਦਮਾਸ਼ ਔਰਤਾਂ ਛੱਤਾਂ ਤੋਂ ਚੜ ਕੇ ਭਾ ਛੱਟੇਂਦੀ ਆਦੀ ਆਈ ਖਿਆਲ ਕਰੋ ਮੇਰੇ ਨਾਲ ਬੇਵਾ ਫਰ ਜਾ ਪਈ ਓ ਮੈਂ ਅਲੀ ਮੈਂ ਉਸ ਨੰਬਰ ਛੋੜਨਾ ਜਦਾ ਹਰ ਬੰਦੇ ਦਾ ਹੱਥ ਮਾਤਮ ਗੈਰਤਮੰਦੋ ਅਗਰ ਖਾਨ ਲੜੀ ਸੱਤਰ ਤੁਸਾਂ ਆਖੀਏ ਮੈਂ ਪੜਦਾ ਨਿੰਬਰ ਦੀ ਕਸਮ ਉਸ ਪਿਓ ਦੇ ਪੁੱਤਰਾਂ ਨੇ ਸਾਰੀ ਜ਼ਿੰਦਗੀ ਨਿੰਬਰ ਤੇ ਮਿਹਨਤ ਨਾਈ ਕੀਤੀ ਮਜ਼ਾ ਲੈ ਇਹ ਇਮਾਮ ਹੁਸੈਨ ਦਾ ਜ਼ਿਕਰ ਮੇਰੀ ਕੋਈ ਜ਼ਾਤੀ ਹੈਸੀਅਤ ਨਹੀਂ ਮੇਰੀ ਪਹਿਚਾਣ ਹੈ ਤਾਂ ਹੁਸੈਨ ਦੇ ਮਸਾਹਿਬ ਦੀ ਵਜ੍ਹਾ ਤੂੰ ਜ਼ਿਕਰ ਦੀ ਵਜ੍ਹਾ ਤੂੰ ਜੋ ਜ਼ਾਕਿਰ ਹੈ ਇਮਾਮ ਹੁਸੈਨ ਦਾ ਵਰਨਾ ਅੱਲਾ ਦੀ ਕਸਮ ਹੈ ਟੱਕੇ ਦੀ ਹੈਸੀਅਤ ਨਹੀਂ ਮਿੱਟੀਆਂ ਤੇ ਬਾਇ ਕਰਾਉਣ ਲੋਗੋਂ ਜਦਾਂ ਬਾਜ਼ਾਰ ਚੁਕੀ ਅਲੀ ਦੀ ਟੁਰੀਏ ਨਾ ਪੜਦਾ ਮਜ਼ਮੂਨ ਉਹ ਸਿੱਚ ਛੁੜਿਆਂ ਦਾ ਪਿਆ ਲੰਬਾ ਹੁਕਮ ਤਾਂ ਮੇਰੀ ਰਾਖਰੀ ਦਾ ਮਜ਼ਮੂਨ ਪਹਿਚਾਣ ਜਿਹਦੀ ਵਜ੍ਹਾ ਤੋਂ ਮੇਰੀ ਪਹਿਚਾਣ ਬੜੀ ਹੈ ਹਿੰਦਾ ਦਾ ਲੇਕਿਨ ਨਹੀਂ ਪੜਦਾ ਪਿਛਲੇ ਸਾਲ ਜਿਹੜਾ ਬਾਜ਼ਾਰ ਚ ਮੈਂ 17 ਸੁਣੀਆਂ ਉਹ ਪੜਨ ਲੱਗਾ ਕਿਬਲੇ ਮੌਜੂਦ ਨੂੰ ਅਸਾਂ ਇਡੂਆਂ ਨੇ ਦੀਆਂ ਅਲੀ ਦੀਆਂ ਇਡੂਆਂ ਸੂਕੇ ਹਮੀ ਦੀਆਂ ਜਿਹਦਾ ਸਾਹਮਣੇ ਉਹ ਦਰਵਾਜ਼ਾ ਜਿਹਨੂੰ ਬਾਬੋ ਸਾਸ ਤੇਰੇ ਮਜ਼ਹਬ ਚ ਮਾਤਮ ਜੈਦੇ ਬਾਬੋ ਸਾਸ ਤੇ ਮੈਂ ਖੜਾ ਆਇਮ ਦੀਗਰ ਦਾ ਟਾਈਮ ਆ ਮੈਂ ਕਦਮ ਨਾ ਪਿੰਡ ਦਰਬਾਰ ਤੱਕ ਅੱਲਾ ਦੀ ਕਸਮ ਏ ਮੇਰੇ 38 ਕਦਮ ਆਏ ਨੇ ਇੱਕ ਮਿੰਟ ਲੱਗਾ ਲੇਕਿਨ ਉਥਾਲੀ ਦੀ ਧੀ ਨੋ ਆਜ਼ਾ ਨਾ ਸੁਣੀਏ ਆਦੀ ਨਾ ਆਜ਼ਾ ਨਾ ਮਿਲਦੀਆਂ ਪਈਆਂ ਨੀ ਧੀ ਦਰਬਾਰ ਪਈ ਨਹੀਂ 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 ਹਰ ਹੱਥ ਪੂਰਾ ਚਾਹੀਦਾ ਹਰ ਹੱਥ ਮਾਤਮ ਸਾਇਨ ਤੁਹਾਡਾ ਪੁਰਸਾ ਕਬੂਲ ਕਰੇ ਸ਼ੀਆ ਕਰਾਂ
بسم اللہ کراں اللہ توری نسلن یار کہنا محتاج نہ بن میری سے ایدو داخل چاہیے ایتھا مسجد ایویں ٹر دے آ مسجد چوں ایتھا سامنے علی دی دھی کھڑی گئی ہے یار قدم تقریبا نہیں ہے باوی قدم دور فاصلہ تخت آئی اچھی جائے جتے کتا شراب پیندا رہی نرو سے ہنجنی بھی آدھی کنڈ کر بائے نویں گھنٹے دے بعد کتا دے کتے کھڑی ہے پھر آدھے لئی ودولا لئی کھڑی آدھے ہٹا لو میرے دربار پردے دلو نجف نہیں ہے کوفہ نہیں ہے دے پیو دی شاہی نہیں اتھائیں تیرے یوسف شادن شیر اتھائیں یوسف شادن شیر میں پڑھنا آئی میرے تو پہلے لامہ شاد تقوی مالک محافظت فرماون ولایت امیر المومنین دے وکیل اوپے پڑھتی ہیں اے اللہ میں عباس جیوں نہ روایت پڑھیے میں وہ بندہ میں نہ چاہتا ہاتھ ماتم واسطے میں عالم باہ سنا کے تخت دی تلوی پھوڑی تے اکبر دے باپے دا سر رہی اندے ہاتھے چو چھڑی آئی جنو کنڈے لگی ہوئے اکبر دے باپے دے لبا تے مار کیا دا تے کیڑے سونے دندان بیعت کریا پھر بالا ماتم کر تیرے مزے بچ گئے دے آفرین بھائی آفرین بیعت کنیا بیڑی شام نہیں غیرت مندو اتھا کھڑیے غیرت مندو پردہ بڑی کھڑیے تخت بار والے جدہ بیعت بھی کی دی نال اٹھے صحابی ادھے یلی گبردار اور چھڑی نہ مارے دند محمد چمدائی جڑے نہیں رونے کئی وے دا کھڑا جنہاں دی ہانج نہیں آئی نال غیر مسلم بیٹھا دے خبردار جندے دند محمد چمنے آئینے کوئی حسین آدھا حسین غیرت مند آدھا کیوں مرائے آدھا نماز نہ پڑھدا اکے بلندی کھڑی آئی دے دیکھا نماز نہ پڑھدا ہوں یزید نال نہیں بولی تیری قدمہ تیا یا نبی ستایا ادھیا قبر تو پیرا میں باغی دی بھیرس مومنی بڑی منظور